ये मुर्ते आए वाल ਜੀ ਅਸਲਾਮ ਵਾਲੇਕੁਮ ਵਾਲੇਕੁਮ ਸਲਾਮ ਆਈ ਸਾਹਿਬ ਵੇਖੋ ਮਾਝੋ ਜਨਾਬ ਤੁਸੀਂ ਇਹ ਭੈਂਸ ਦਿਖਾ ਰਹੇ ਹੋ ਸੇਠ ਸਾਹਿਬ ਭੈਂਸ ਦਿਖਾ ਰਿਹਾ ਜੀ ਜੀ ਮਾਸ਼ਾਅੱਲਾ ਬਹੁਤ ਅੱਛੀ ਹੈ ਜੀ ਜੀ ਬਹੁਤ ਦੁੱਧ ਵਾਲੀ ਹੈ ਜੀ ਜੀ ਅਗਰ ਦੁੱਧ ਚੱਲਣਾ ਨਸੀਬ ਆਪਣੇ ਨਾਲ ਹੋ ਜਨਾਬ ਤੇ ਸਿਫਤ ਅੱਲਾ ਪਾਕ ਦੀ ਕਰਨੀ ਚਾਹੀਦੀ ਜਾਂ ਅੱਲਾ ਦੇ ਹਬੀਬ ਦੀ ਕਰਨੀ ਚਾਹੀਦੀ ਜਾਨਵਰ ਦੀ ਜਾਂ ਇਨਸਾਨ ਦੀ ਨਹੀਂ ਕਰਨੀ ਚਾਹੀਦੀ ਤੇ ਉਹੀ ਸਾਹਮਣੇ ਵਿੱਚ ਪਿਓ ਦੁੰਬ ਨਹੀਂ ਜੋਟੀ ਦਾ ਤੇ ਦੂਸਰਾ ਸੂਗਾ ਹੁਣ ਸੁਣਾ ਜਨਾਬ ਹੋ ਜੀ ਠੀਕ ਹੋ ਗਿਆ ਜਨਾਬ ਸੱਚਲਾ ਦੂਸਰਾ ਸੂਗਾ ਅਸੀਂ ਬਣਾਵਟ ਨਹੀਂ ਹੈ ਨਾ ਕਦੀ ਅਸੀਂ ਬਣਾਵਟ ਬਣਾਈ ਨਾ ਕਦੀ ਫਾਲਤੂ ਗੱਲ ਕੀਤੀ ਜੀ ਜੀ ਠੀਕ ਹੋ ਗਿਆ ਖਾਣ ਚਵਾਈ ਸਾਰ ਕੰਮ ਬਹੁਤ ਸੋਹਣਾ ਅੱਛੇ ਤੋਂ ਅੱਛਾ ਮਾਸ਼ਾਅੱਲਾ ਜੀ ਠੀਕ ਹੋ ਗਿਆ ਜਨਾਬ ਤੇ ਜਨਾਬ ਤੇ ਕਿੰਨੇ ਕੁ ਦਿਨ ਲੈਂਦੀ ਸੋਨੇ ਵਿੱਚ ਇਹਨੇ ਕੰਮ ਸੁਕਾਮੋ ਸੱਤ ਤੋਂ ਅੱਠ ਦਿਨ ਕਰ ਲੈ ਛੇ ਤੋਂ ਸੱਤ ਦਿਨ ਕਰ ਲਓ ਵਾ ਇਹ ਹੁੰਦੇ ਨੇ ਵੱਡੇ ਅੱਲਾ ਪਾਕ ਇਹਨਾਂ ਨੂੰ ਮਾਫ਼ ਕਰੇ ਅਤੇ ਕੋਈ ਇਹਨਾਂ ਦਾ ਪਤਾ ਲੱਗਦਾ ਨਹੀਂ ਸੂਣ ਵਾਲੀਆਂ ਮੱਝੀ ਦਾ ਬਸ ਜੋ ਦਿਆਰ ਅੱਗੇ ਲੈਵਾ ਦਿਆਰ ਪਿੱਛੇ ਸੂ ਵੰਜੇ ਬਾਹਰ ਅੰਦਾਜ਼ੇ ਵਿੱਚ ਹੈ ਛੇ ਤੋਂ ਸੱਤ ਦਿਹਾੜੇ ਲੈ ਵੰਜੇ ਅੱਠ ਲੈ ਵੰਜੇ ਬਸ ਠੀਕ ਹੋ ਜਨਾਬ ਤੇ ਇਹਦੀ ਛੋਟੀ ਜਿਹੀ ਫਾਈਨਲ ਜੀ ਇਹਦੀ ਛੋਟੀ ਜਿਹੀ ਡਿਮਾਂਡ ਜੀ ਇਹਦੇ ਕੰਮ ਵੇਖੀਏ ਜਾਂ ਇਹਦੇ ਸੌ ਪੌਣੇ ਜਾਂ ਸਿਆਹੀ ਵੇਖੀ ਤੇ 2 ਲੱਖ ਰੁਪਏ ਦੀ ਤੇ ਛੋਟੀ ਜਿਹੀ ਡਿਮਾਂਡ 1,80,000 ਜੀ ਠੀਕ ਹੋ ਗਿਆ ਜਨਾਬ ਠੀਕ ਹੋ ਗਿਆ ਜਨਾਬ ਸਾਡੀ ਲੋਕੇਸ਼ਨ ਹੈ ਜ਼ਿਲ੍ਹਾ ਸਰਗੋਧਾ ਸੋਰਗੋਦੇ ਦਾ ਛੋਟਾ ਜਿਹਾ ਸ਼ਹਿਰ ਹੈ ਜਨਾਬ ਜਾਵਰੀਆਂ ਜਾਵਰੀਆਂ ਦੇ ਨਾਲ ਸਾਡਾ ਗਾਉਂ ਹੈ ਜਨਾਬ ਹਯਾਤਪੁਰ ਰਾਬਤਾ ਨੰਬਰ ਹੈ ਜਨਾਬ ਹਾਜੀ ਮੁਹੰਮਦ ਅਸਲਮ ਬੜੈਚ 0341-692-3205 0399-63-690 ਸਭ ਦੋਸਤਾਂ ਨੂੰ ਭਾਈਆਂ ਨੂੰ ਬੱਚਿਆਂ ਨੂੰ ਗੁਜ਼ਾਰਿਸ਼ ਹੈ ਕਿ ਸਾਡਾ ਮਵੇਸ਼ੀ ਮੰਡੀ ਟੀ ਵੀ ਚੈਨਲ ਜ਼ਰੂਰ ਲਾਈਕ ਕਰਿਆ ਕਰੋ ਹਰ ਵਕਤ ਤੁਹਾਨੂੰ ਨਏ ਤੋਂ ਨਿਆ ਅੱਛੇ ਤੋਂ ਅੱਛਾ ਗਾਏ ਭੈਂਸ ਜਾਨਵਰ ਖਰੀਦਣ ਵਾਸਤੇ ਦੇਖਣ ਵਾਸਤੇ ਮਿਲੇਗਾ ਬਹੁਤ ਸ਼ੁਕਰੀਆ ਅਸਲਾਮ ਵਾਲੇਕੁਮ